رات باواز بلند پڑھو اللہ پھر بھی صلوات باواز بلند پڑھو اللہم دعا برائے حجت خدا بسم اللہ الرحمن الرحیم اللہم کن لے ولی کل حجت ابن الحسن علیہ السلام صلواتک علیہ و علی آبائہ فی حاضر ساعت و فی کل ساعت من ساعت لیل و النہار ولیم و حافظم و قائدم و ناصرم و دلیلم و اینا حتی تسکنہو و رزاکاتون و تمتیہو فی ها طویلا یا رب محمد و آل محمد صلی اللہ محمد و آل محمد و اجل فرج آل محمد تمام مومنین دا ٹورایا میں حکیر دی نوکری بانیان دا پر خلوص صفے ماتم وچھایا بار ملال ولایت اپنے دربار اچ منظور و مقبول فرما حاضرین دے بانیان دے جتنے بھی مرحومین ان کائنات دا شہنشاہ انہاں نوں جنت الفردوس اچ دامن امام حسین جگاتا فرما جتنے مومن بے اولاد واسطہ میری پاک سین دی خالی جولی دا مولا اولاد نرینا تا فرما جتنے مومن تنگ دستو مالک تنگ دستیاں دور فرما جتنے مومن بیمار نے واسطہ بیمار کربلا دا مولا شفا کاملہ تا فرما واجب الاحترام عزت ماب مخدوم سید پیر کلب حسین شاہ بادشاہ راو باغ تشریف لے آئے مالک انہ دے عزت رزق بخت اضافہ فرما انہاں نوں اپنے پتراں بیراواں بتیجیاں سمیت آباد و شاد رکھ آ سفر ال دی مالک زندگی دراز فرما بانی مجلس تو لے کے ہر آزادار دور قریب تو جتنے چل کے آئے ہو جتنے قدم چل کے آئے ہو مالک عبادت شمار فرما کائنات دا شہنشاہ کسے کمینے دا محتاج نہ کرے میری بہت بڑی دعا ہر مجلس وچ منگدا رہنا میرے استاد محترم شہباز پاکستان ملک ساجد رکن صاحب دادا استاد سلطان الاکرین چودھری شجر صاحب اس دنیا چلے گئے مالک درجات بلند فرما ساڑیاں ساریاں دعاواں دی اکو دعا یا مقلب القلوب والابصار یا مدبر اللیل والنہار میرا پاک مالک امام حسن عسکری علیہ السلام دے چن ابر کرم شہنشاہ ملک زمن وارث پنج تن بادشاہ دا مالک جلد جلد ظہور فرما ساڈیاں دعاؤں مستجاب فرما بحق امام علی زین العابدین صلوات باواز بلند پڑھو اللہم واہ واہ کتنا لطفے نماز وچے حسین سر رکھ کے چاہیے کوئی نہیں آج بھی دیکھیں نماز واہ واہ میری گل سنو میں شام دا زوارا میں شام دیا مدد جعفر تیار نال میں پاک سین دی زواری کر رہا امام نمبر ایک کی بلانا پہ میں سیدہ شام دا زوارا امام حسین دی میں پوری بھی چھنگا پہا کم از کم 40 ڈاکٹر ہوں گے میرے کو سیدہ ہے حد جوڑی کھڑا ਅਜੀ ਅਸਗਰ ਦੀ ਪਿਆਸ ਦਾ ਸਦਕਾ ਨਾਲੇ ਮੈਂ ਖਾਲੇ ਜੋ ਵੇਖ ਸਕਦੇ ਸੈਯਦਾ ਮੈਂ ਇਮਾਮ ਹੁਸੈਨ ਦੀ ਮਜਲਿਸ ਕੀ ਤੇ ਮੰਗੇ ਕੋਈ ਬੈਠਾ ਗਿਆ ਹੁਸੈਨ ਦੀ ਮਜਲਿਸ ਕੀ ਤੇ ਮੰਗਦਾ ਬਾਬਾ ਜੀ ਕਾ ਉਹ ਨਜ਼ਰ ਅੱਲਾ ਨੇ ਆਜ ਹੁਸੈਨ ਸੈਯਦਾ ਦੀ ਮਦਦ ਫਰਮਾਓ ਸਲਵਾਤ ਬਾਵਾਜ਼ ਬੁਲੰਦ ਪੜੋ ਅੱਲਾਹੁਮਾ ਆਉਜ਼ ਬਿੱਲਾ بسم اللہ الرحمن الرحیم بلند صلوات صلی اللہ محمد و آل محمد الحمد لله رب العالمین الصلاة والسلام
سید الانبیاء مرسالین جیندے بارے سوچنا چاہیدا نہیں. میں بسم اللہ کراں انجے بجدا ہوئے ہی آیا ممبر تے تے انشاءاللہ تسی بول دے ہو لین جانے تے حسین جانے اجازت ہے. میں بسم اللہ کراں بسم اللہ کراں بجن والے پیو دے پتر ہی نہیں. میں بسم اللہ کراں اجازت ہوئے حکم ہوئے بھائیاں دی طرفوں جے تواڈا امر ہوئے اجازت ہوئے موڑ ہوئے بھائیاں دا حکم پورا کر دئیے جناب. کائنات دے بادشاہ ایک جنگ تو بعد سہراج ڈیرا لائے. بادشاہ دی آواز ہے میرے صحابیو میرے یارو لیٹسٹ رشتے دارو اس جنگل چ کھوئے جیندا پانی آبے زمزم تو شفاف دو تو سفید چھے تو میٹھا کوئی ہے جڑا پلاوے. سر چانا مزاج ملانا کوئی ہے جڑا پلاوے ایتھوں ایک اٹھے ہے پتا جی کون او نکی امی دا وڈا ابا مولا توانو پتا ہے او خوہ کہندے قبضے چھے. سرکار فرمایا جلی ما دیا جلیا پترا ہر کام چ جلدی کر جانے جن پتا ہے اتھے خوہ ہے ان اے بھی پتا ہے کدے قبضے چھے. آپ بھی آ جا اے پچھلے دو بیلیاں بھی لے آ آ جاؤ جی آ گئے جی مولا پانی لے آؤ مولا سی اے جی میں کرنٹ نہیں لگتا بندے نو مولا سی. بادشاہ فرمایا تسی او ڈول پھڑو ٹرن لگے. بادشاہ فرمایا عبید اللہ اگوں آواز آئی جی مالک عبید اللہ عبید اللہ ارا اینا نال جا. عبید اللہ مسکرا کے آدھا ہے جوڑی جی بھی اینا نو میں انجے دروندا پھراندا اینا ران دے میں کلے ہی لگا جانا. بادشاہ فرمایا نہیں عبید اللہ تو اینا نال جا. ٹر پے تے ایک دوجے نوں آدھے تساں آکھے شہیداں دی سنگت کرنی ہے لو کر لو سنگت تانوں آکھے شہیداں سن مارنا اتھے وے نہ ساڈا اپنا گھر ہونا ہے نہ اگلیاں دا ہونا ہے. میں بسم اللہ کراں ٹر پے خوہ تے آئے ڈول نال رسی کھولی پانی چ ڈول سٹیا جن نیڑے تریڑے آئی جن باہر نکل آیا. اور جنہاں دے کہہ سٹیا تواڈے چ ڈول اسا نہیں سٹے اور کہہ سٹیا تواڈے ڈول اور لمیا توں سٹیا سر چانا نہیں جی میں نہیں سٹیا کہہ سٹیا او پیچھا کھلوتا علی دا دیوانہ او سٹے ویکھ کے آدے شکلاں تو تے منو تسی شریف معلوم ہوندے ہو کدوں آئے ہو آگے جی جنگ تو جرنیل ہو آدن ہاں جی جرنیل ہاں جنگ تو آئے ہو یا چلے ہو ہن سر چانا چنیوٹے جملے دا مول نہیں پینا پھر کائنات جی کوئی پائی نہیں سکدا تکی بھائی ویکھ کے جن آدے جنگ تو آئے ہو یا چلے ہو آدن جی آئے ہاں جن ہس پیا ویکھ کے آدھا پہلے جرنیل ہو نہ سینے تے زخم نے نہ کانڈ تے زخم نے ایک وچو بولیا ویکھ کے آدھا بھائی جن بھائی جن گل انجے تلوار اون لگ دیے جڑا ڈٹ کے بجے لڑے چنیوٹ والے تہاڈی چپ دی قسم ویکھ کے آدھا تیر اون لگدا ہے جنہ تیر نالوں مٹھا بجے جے شک ای تے باہر آ جا. میں بسم اللہ کراں ٹر پئے چوتھا کون رہ گیا بولو یار بولو پچھلے بولو چوتھا کو رہ گیا جنہ دے جاؤ ٹر جو میری زندگی چ پہلے بندے تسی او معاف کرن لگا اگو نہ آویا ہے آدنے جڑے نبی بھیجیا او دی عظمت دی قسم اساں کو قبضہ لینا ہے اسی گھٹ پانی دا لینا آیا سے تسی نہیں دیندے سی جا کے سیدہ نو آندے آنی نہیں دیندے ٹر پئے چوتھا کو رہ گیا بولی بولی عبید اللہ اے ٹر پئے عبید اللہ ڈول نال رسی کھولنی شروع کیتی عبید اللہ ہسدے پیا جن گردن پرتائی کیا چھا نیا دے پانی جن آدے پانی میں نہ دیندا علی دا دیوانا دے پاسے ویکھ کے آدے جڑے ٹر گئے رشتے داراں میں نوکراں یا مر کے جانا یا پانی لے. مزاج ملانا مزاج ملانا مزاج ملانا یا مر کے جانا ہے
ਜਾਂ ਪਾਣੀ ਲੈ ਕੇ ਜਾਣਾ ਹੈ। ਅਲਾਮਾ ਲਿਖ ਦਿਨ ਜਿਹਨੇ ਅਬੈਦੁੱਲਾ ਨੂੰ ਚਾਇਆ ਮੂੰਹ 'ਚ ਸੱਟਿਆ, ਥੋੜ੍ਹੀ ਦੇਰ ਤੋਂ ਬਾਅਦ ਬਾਹਰ ਸੁੱਟਿਆ, ਪਿੰਜਰ ਰਹਿ ਗਿਆ, ਗੋਸ਼ਤ ਖਤਮ ਹੋ ਗਿਆ, ਅੱਗੇ ਟੁਰਦੇ ਪਏ ਹੁਣ ਬਾਜ ਪਏ ਨਬੀ ਦੇ ਮੁਸੱਲੇ ਦੇ ਅੱਗੇ ਆ ਕੇ, ਉੱਥੋਂ ਹੀ ਪੀਣੇ ਹੀ ਉੱਥੋਂ ਹੀ ਪੀਣੇ ਹੀ। ਕੀ ਹੋਇਆ ਮੌਲਾ ਜਿੰਨਾ ਬੈਦੁੱਲਾ ਨੂੰ ਖਾ ਛੜਿਆ। ਹਸਨੈਨ ਦਾ ਨਾਨਾ ਮੁਸਕੁਰਾ ਕੇ ਆਦਿਆ, ਅੱਗੇ ਮੈਂ ਪਾਣੀ ਲੈਣਾ ਹੀ, ਹੁਣ ਪਾਣੀ ਵੀ ਲੈਣਾ, ਅਬੈਦੁੱਲਾ ਦਾ ਬਦਲਾ ਵੀ ਲੈਣਾ, ਕਬਜ਼ਾ ਵੀ ਲੈਣਾ। ਇੱਕ ਅਗਾਂ ਵੱਧ ਕੇ ਆਦਿਆ, ਲਓ ਨਾ ਸੈਯਦ ਵੀ ਨੇ ਨਾ ਤੇ ਬਾਦਸ਼ਾਹ ਵੀ ਨੇ, ਹੁਣ ਜਿਨ੍ਹਾਂ ਦੀ ਹੱਥੀ ਪਾਉਣ ਲੱਗੇ ਨੇ। ਅੱਗੇ ਬਚ ਗਏ ਆਸੇ, ਹੁਣ ਇੱਕ ਨਿੱਕਾ ਜਿਹਾ ਜਿੰਨ ਵੀ ਨਿਕਲ ਆਇਆ ਸੰਨ ਤੇ ਬੜਾ ਨਾ। ਬਾਦਸ਼ਾਹ ਫਰਮਾਇਆ, ਅਲੀ ਕਿੱਥੇ? ਜੀ ਮੌਲਾ ਨੌਕਰ ਹਾਜ਼ਰ, ਪਾਣੀ ਲੈ ਆ। ਅੰਜ ਡੋਲ ਚ ਆਇਆ, ਪੁੱਛੀ ਗੱਲ ਨਹੀਂ। ਹਸਨ ਦੇ ਬਾਬੇ ਜਿਵੇਂ ਨਬੀ ਨੂੰ ਮੰਨਿਆ ਹੀ ਨਾ, ਇੰਜ ਕਿਸੇ ਨੂੰ ਮੰਨਾ। ਸਰਕਾਰ ਫਰਮਾਇਆ, ਉਸ ਜੋ ਆਖੇ ਪਾਣੀ ਲੈ ਕੇ ਆ, ਫਿਰ ਮੈਂ ਉੱਥੇ ਤੇ ਨਹੀਂ ਨਾ ਰਹਿਣਾ। ਮੈਂ ਬਿਸਮਿਲ੍ਲਾ ਕਰਾਂ, ਹੱਥ ਚਾਹ ਕੇ ਕੁਰਾਨ ਪੜੋ, ਹਾਇਦਰੀ ਅਲੀ। ਤੁਰ ਪਏ ਬਾਦਸ਼ਾਹ, ਫਰਮਾਇਆ, ਮੇਰੇ ਆ ਜੰਗਾਂ ਦੇ ਆ ਸ਼ਹਿਜ਼ਾਦਿਆ, ਉਹ ਮੇਰੇ ਆ ਰਾਜ ਦੁਲਾਰਿਆ, ਇੱਕ ਵਾਰੀ ਵਾਪਸ ਆ, ਇਹਨਾਂ ਤਰੋਂ ਨੂੰ ਨਾਲ ਲੈ ਜਾ, ਇਹਨਾਂ ਰਾਹ ਵੇਖੇ। ਬਾਦਸ਼ਾਹ ਫਰਮਾ, ਉੱਠੋ ਬਾਬਿਓ, ਮੌਲਾ ਵਾਅਦਾ ਕਰ ਰਿਹਾ। ਇੱਕ ਜੁਮਲਾ ਖਾਂ, ਹਸਨੈਨ ਦਾ ਨਾਨਾ ਮੁਸਕਰਾ ਕੇ ਕਹਿੰਦਾ, ਉੱਠੋ ਜਾਂਦੇ ਨਾ ਉਹ, ਮੌਲਾ ਤੁਹਾਡੀ ਕਸਮ ਖਾਂ ਆ। ਬਾਦਸ਼ਾਹ ਫਰਮਾਇਆ, ਕਿਹਦੀ ਖਾਧੀ ਜੇ? ਮੌਲਾ ਤੁਹਾਡੀ। ਸਰਕਾਰ ਫਰਮਾਇਆ, ਮੈਂ ਹੀ ਪਿਆ ਨਾ, ਜਾਓ ਮਗਰੋਂ ਲਵੋ। ਮੈਂ ਬਿਸਮਿਲ੍ਲਾ ਕਰਾਂ, ਟੁਰ ਪਏ ਅੱਗੇ ਅੱਗੇ ਹਸਨੈਨ ਸ਼ਰੀਫੈਨ ਦਾ ਪਾਕ ਬਾਬਾ, ਪਿੱਛੇ ਪਿੱਛੇ ਤਰੇਵੇ। ਜਿਹੜੇ ਵੇਲੇ ਨਬੀ ਦੀਆਂ ਜ਼ਹਿਰੀ ਨਜ਼ਰਾਂ ਤੋਂ ਓਹਲੇ ਹੋਏ ਨਾ, ਬਾਦਸ਼ਾਹ ਫਰਮਾਇਆ, ਮੇਰੇ ਰਾਜ ਦੁਲਾਰਿਆ, ਇਹਨਾਂ ਨੂੰ ਉੱਥੇ ਖਲਵਾ ਤੇ ਮੇਰੀ ਗੱਲ ਸੁਣ ਜਾ। ਅਲੀ ਬਾਦਸ਼ਾਹ ਆਏ, ਉਸਤਾਦ ਦੇ ਮੋਹਤਰਮ ਅੱਲਾ ਦਰਜਾਤ ਬੁਲੰਦ ਫਰਮਾਵੇ ਪੜ੍ਹਦੇ ਹੁੰਦੇ ਹਨ, ਅਲੀ ਬਾਦਸ਼ਾਹ ਨਬੀ ਦੇ ਸਾਹਮਣੇ ਇੰਜ ਬਹਿ ਗਏ ਜਿਵੇਂ ਨੇਕ ਨਿਮਾਜ਼ੀ ਤਸ਼ਦਦ ਚ ਬੰਦਾ ਹੈ। ਮੈਂ ਬਿਸਮਿਲ੍ਲਾ ਕਰਾਂ, ਅਲੀ ਜਿੰਨਾ ਦੇ ਕਬਜ਼ੇ ਚ ਖੂਹ ਏ ਕਿਵੇਂ ਕਰਛੇ? ਉੱਠੇ ਅਬਾਸ ਦਾ ਬਹਾਦਰ ਬਾਬਾ, ਮੁਸਕੁਰਾ ਕੇ ਆਦੇ, ਤੇਰੀ ਪਾਕ ਦੁਆ ਜੇ ਨਾਲ ਹੋਵੇ, ਓ ਮੈਨੂੰ ਕਹਿ ਗੱਲ ਦਾ ਨਹੀਂ ਬਾਰੇ, ਮੈਂ ਮਣ ਕੇ ਭੰਨ ਦੇਵਾ ਜਿੰਨਾ ਦੇ, ਓ ਮੇਰੀ ਗੱਲ ਲਿਖ ਲੈ ਸਰਦਾਰ, ਮੈਂ ਬਦਲਾ ਗਿਣਣਾ ਏ, ਓ ਤੇਰੇ ਨੌਕਰ ਦਾ, ਓ ਨਹੀਂ ਕਰਨਾ ਮੈਂ ਉਧਾਰੇ, ਓ ਮੇਰੇ ਹੱਥ ਵਿੱਚ ਤੇਗ ਖੁਦਾਈ ਏ, ਮੇਰਾ ਨਾਂ ਹੈ ਦਲੀ ਕਰਾ। ਮੈਂ ਬਿਸਮਿਲ੍ਲਾ ਬਿਸਮਿਲ੍ਲਾ ਕਰ, ਜ਼ਿੰਦਗੀ ਹੋਏ। ਤੁਸੀਂ ਜੀਵੋ, ਜਿਉਂ ਜਿਉਂ ਚੱਲਦਾ ਜਾ ਸਾਂ, ਲੁਤਫ ਆਉਂਦਾ ਜਾ ਸੀ ਇਨਸ਼ਾਅੱਲਾ। ਮੈਂ ਬਿਸਮਿਲ ਲੱਗਣਾ, ਟੁਰ ਪਏ ਅੱਗੇ ਅੱਗੇ ਨਬੀਆਂ ਦਾ ਮੁਸ਼ਕਲ ਕੁਸ਼ਾ, ਪਿੱਛੇ ਪਿੱਛੇ ਰਿਸ਼ਤੇਦਾਰ। ਟੁਰ ਪਏ ਇੱਕ ਦੂਜੇ ਨੂੰ ਆਖਦੇ ਨੇ, ਓਏ ਮੌਲਾ ਨੂੰ ਖਲਵਾਏ ਨਾ, ਇੱਕ ਗਲਤ ਕਰੀਏ, ਮਤੇ ਸੌਦਾ ਵਾਰੇ ਚ ਆ ਜਾਏ। ਇੱਕ ਨੇ ਮੌਲਾ ਐ ਗਲਤ ਸੁਣਿਓ ਬਜ਼ੁਰਗਾਂ ਦੀ, ਰੁਕ ਗਏ ਮੌਲਾ। ਹਾਂ ਕੀ ਗੱਲ ਏ? ਮੌਲਾ ਗੱਲ ਇੰਜੇ ਜਿੰਨ ਬੜੇ ਬਦਤਮੀਜ਼ ਨੇ। ਬਾਦਸ਼ਾਹ ਫਰਮਾਇਆ, ਤੁਹਾਡੇ ਤੋਂ ਘੱਟ ਹੀ ਨੇ। ਮੌਲਾ ਜਿੰਨ ਬੜੇ ਬਦਤਮੀਜ਼ ਨੇ। ਮੈਂ ਬਿਸਮਿਲ੍ਲਾ ਕਰਾਂ, ਜ਼ਿੰਦਗੀ ਹੋਵੀ, ਹੱਥ ਚਾਹ ਕੇ ਹੈਦਰੀ। ਮੌਲਾ ਜਿੰਨ ਬੜੇ ਬਦਤਮੀਜ਼ ਨੇ, ਸਰਕਾਰ ਫਰਮਾਇਆ, ਤੁਹਾਡੇ ਤੋਂ ਘੱਟ ਨੇ। ਮੌਲਾ ਵਾਅਦਾ ਕਰ ਆਇਆ ਜੋ ਫਿਰ ਨਹੀਂ ਜਾਂਦੇ। ਮੌਲਾ ਇਹ ਵੇਖੋ ਨਾ ਸਾਹਮਣਾ ਪਹਾੜ, ਇਹ ਪਹਾੜ ਚੜੋ, ਅੱਗੇ ਲਓ ਮੈਦਾਨ ਆ ਜਾ ਸੀ, ਫਿਰ ਅੱਗੇ ਪਹਾੜ ਹੈ। ਤੱਕੀ ਬਾਈ ਇਹ ਮੁਸਕੁਰਾ ਕੇ ਬੜੇ ਮੁਤਮਿਨ ਹੋ ਕੇ ਆਦਨ, ਮੌਲਾ ਪਰੇਸ਼ਾਨ ਨਹੀਂ ਹੋਣਾ, ਸਾਡੇ ਕਦਮਾਂ ਦੇ ਨਿਸ਼ਾਨ ਲੱਗੇ ਹੋਏ ਨੇ। ਜਦੋਂ ਅਰਸ਼ਾਂ ਦੇ ਰਾਹ ਸਮਝਣ ਵਾਲੇ ਨੂੰ ਇਹਨਾਂ ਰਾਹ ਸਮਝਾਇਆ ਨਾ, ਕਾਇਨਾਤ ਦਾ ਬਾਦਸ਼ਾਹ ਮੁਸਕੁਰਾ ਕੇ ਆਦਾ, ਜਿਸ ਮੈਨੂੰ ਆਖੇ ਨਾ ਇਹਨਾਂ ਨੂੰ ਲੈ ਜਾ, ਉਹ ਮੈਨੂੰ ਆਖੇ ਤੇ ਮੈਂ ਪਹਾੜ ਵੀ ਅੱਗੇ ਲਾ ਲਵਾਂ, ਤੁਹਾਡੀਆਂ ਤੇ ਦੋ ਦੋ ਲੱਤਾਂ ਵੀ ਨਹੀਂ। ਲੱਗੋ ਅੱਗੇ, ਤੁਰ ਪਏ ਖੂਹ ਤੇ ਆਏ,
ਕੋਈ ਆਲਮ ਸਾਬਤ ਕਰੇ ਕਿ ਇਹਨੇ ਆਖਿਆ ਵੀ ਆਲੀ ਡੋਲ ਸੱਟ ਆ ਖੂਹ ਵਈ। ਅਲਾਮਾ ਲਿਖਦੇ ਨੇ ਯਾਲੀ ਹਜੀ ਮੇਰੇ ਬਿਰਾਦ ਲੇਟੈਸਟ ਰਿਸ਼ਤੇਦਾਰੋ ਮੌਲਾ ਡੋਲ ਸੱਟ ਆ ਖੂਹ ਵਈ, ਡੋਲ ਸੱਟ ਆ ਖੂਹ ਵਈ। ਸਰਕਾਰ ਫਰਮਾਇਆ ਖੂਹ ਵੱਲ ਉਹ ਦਿਨੋ ਅਲੀ ਭਾਈ ਮੁਸਕੁਰਾ ਕੇ ਦਿਨ ਮੌਲਾ ਜਿੰਨਾ ਸੁਣਿਆਣ ਲਵੇ ਬਾਦਸ਼ਾਹ। ਫਰਮਾਇਆ ਕਾਸ਼ ਤੂੰ ਸਮੇਂ ਅਲੀ ਨੂੰ ਤੇਰੇ ਮੇਰੇ ਮੁਰਸ਼ਦ ਦੇ ਕਾਮਲ ਨੂੰ ਸੁਣਿਆਣ ਲਵੋ, ਆ ਕਾਇਨਾਤ ਦੇ ਜਿੰਨ ਬੰਨ ਕੇ ਤੁਹਾਡੇ ਪੈਰਾਂ 'ਚ ਪਾ ਛੱਡਦਾ। ਮੈਂ ਵੀ ਸੁਣ ਲੱਗ ਕਰਾਂ ਜ਼ਿੰਦਗੀ ਉਹ ਵੀ ਖੂਹ 'ਤੇ ਆਏ ਡੋਲ ਸੱਟਿਆ, ਜਿੰਨ ਨੇੜੇ ਤਰੇੜੇ ਆਈ ਜਿੰਨ ਬਾਹਰ ਨਿਕਲ ਆਇਆ, ਉਹ ਜਿੰਨ ਐਟੋਮੈਟਿਕ ਹੀ ਉਹ ਨਾਲ ਵੇਖਣ ਲੱਗ ਪਿਆ। ਉਹ ਕਿਉਂ ਆਏ ਹੋ? ਅਸੀਂ ਨਹੀਂ ਆਏ, ਲੈ ਆਏ ਨੇ ਆਏ, ਅਸੀਂ ਨਹੀਂ ਆਏ। ਕੌਣ ਆਇਆ? ਓ ਪਾਰ ਸੱਯਦ ਖਲੋਤਾ ਹੀ, ਉਹ ਤੂੰ ਪੁੱਛ ਸਾਬਤ ਹੋ ਗਿਆ ਬੀੜੇ ਅਲਮ ਤੇ ਸੱਯਦ ਪਰਾਨ ਕਮੀ ਉਰਾਨ। ਓ ਪਾਰ ਸੱਯਦ ਖਲੋਤਾ ਹੀ, ਉਹ ਤੂੰ ਪੁੱਛ ਜਿਨ ਗਰਦਨ ਪਰਤਾਈ ਕਿਆ ਚਾਹ ਹੈ। ਸਰਕਾਰ ਫਰਮਾਇਆ ਪਾਣੀ ਅਬੈਦੁੱਲਾ ਦਾ ਬਦਲਾ ਤੇ ਮੁਹੰਮਦ ਅਰਬੀ ਦਾ ਕਲਮਾ। ਜਿਨ੍ਹਾਂ ਦੇ ਅਬੈਦੁੱਲਾ ਨੂੰ ਮੈਂ ਖਾ ਛੱਡਿਆ ਹੈ, ਕਲਮਾ ਮੈਂ ਨਹੀਂ ਪੜਦਾ, ਪਾਣੀ ਮੈਂ ਨਾ ਦੇਂਦਾ। ਅੱਬਾਸ ਦਾ ਬਾਬਾ ਜਿੰਨਾ ਸੀਨੇ ਤੇ ਤਲਵਾਰ ਲਾ ਕੇ ਆਦਾ, ਅਜੰਮਾ ਨੇ ਪੁੱਤਰ ਨਹੀਂ ਜੰਮਿਆ। ਜ਼ਿੰਦਗੀ ਹੋਈ ਅਜੰਮਾ ਨੇ ਪੁੱਤਰ ਨਹੀਂ ਜੰਮਿਆ। ਉਹ ਜਿਹੜਾ ਮੇਰੇ ਸਾਹਮਣੇ ਆਵੇ ਮੈਂ ਸਿਰ ਕਸ਼ਾਂ ਦੇ ਸਿਰ ਲਾ ਦੇਣਾ ਪਈ ਕੂਕ। ਅਰਸ਼ ਤਾਈ ਜਾਵੇ ਸੈਦਾ ਦੇ ਤੇਰੇ ਸਰ ਤੇ ਹੈਦਰ ਅੱਜ ਆ ਗਿਆ ਏ। ਉਹ ਕੋਈ ਵਸ ਲੱਗਦਾ ਈ ਤੇ ਲਾਏ, ਓਏ ਭੈੜਾ ਕੱਲਾ ਕਤਲ ਨਾ ਹੋ ਜਾਵੀ ਸਾਰੇ ਰਿਸ਼ਤੇਦਾਰ ਬੁਲਾ। ਇਹ ਤੁਹਾਡੀ ਦੁਆ ਤੁਹਾਡੇ ਬੱਚੇ ਜੀਵਨ, ਤੁਸੀਂ ਆਬਾਦ ਸ਼ਾਦ। ਇੱਕ ਸਲਵਾਤ ਪੜੋ ਮੇਰੇ ਸ਼ਬੀਰ ਦੀ ਜ਼ਾਤ ਤੇ, ਅੱਲਾਹੁਮਾ ਆਓ ਫਿਰ ਵੀ ਸਲਵਾਤ ਬਾਵਾ ਜੇ ਬੁਲੰਦ ਪੜੋ, ਅੱਲਾਹੁਮ ਇਜਾਜ਼ਤ ਹੈ ਜਨਾਬ ਇੱਕ ਸ਼ੇਰ ਕਸੀਦੇ ਦਾ ਪੜੀ ਬੰਦੇ ਹੁਕਮ ਇੱਕ ਕਸੀਦੇ ਦਾ ਬਾਬਾ ਜੀ, ਇੱਕ ਸ਼ੇਰ ਕਸੀਦੇ ਦਾ। ਬੰਦੇ ਦੁਆ ਮੰਗਦੇ ਨੇ, ਯਾ ਅੱਲਾ ਟਰੈਕਟਰ ਲੈ ਦੇ, ਯਾ ਅੱਲਾ ਮਾਮਾ ਮਰ ਜਾਏ ਨਾ ਤੇ ਉਹ ਰੋਡ ਵਾਲੀ ਜਿਵੇਂ ਮੇਰੇ ਨਾਵੇਂ ਲੱਗ ਜਾਏ, ਯਾ ਅੱਲਾ ਕੋ 80-90 ਮੱਝ ਲੈ ਦੇ ਭਾਵੇਂ ਚੋਰੀ ਦੀ ਹੋਵੇ। ਆ ਸਾਡੀਆਂ ਸਾਰੀਆਂ ਗੱਲਾਂ ਦੀ ਜੋ ਰੇਸ ਕਰਨਾ ਹੈ। ਅਸਾਂ ਲਿਖਿਆ ਨਾ ਗੱਡੀਆਂ ਪਿੱਛੇ ਨੌਕਰ ਗਾਜ਼ੀ ਦੇ, ਉਹਨਾਂ ਲਿਖਿਆ ਮੈਂ ਨੌਕਰ ਸੁਹਾਬਾ ਦੀ, ਮਰੇ ਨੌਕਰ ਵੀ ਪਿਆ ਬਣਨਾ ਤੇ ਨੌਕਰਾਂ ਦਾ ਹੀ ਪਿਆ ਬਣਨਾ। ਮੈਂ ਬਿਸਮਿਲ੍ਲਾ ਕਰਾਂ। ਆ ਤੈਨੂੰ ਅਮੀਰ ਅਬਾਸ ਦੱਸੇ ਦੁਆ ਮੰਗੀ ਦੀ ਕਿਵੇਂ, ਇਜਾਜ਼ਤ ਹੈ ਦੁਆ ਮੰਗੀਏ? ਬੁਲੰਦ ਸਲਵਾਤ ਪੜੋ, ਮੈਂ ਦੁਆ ਮੰਗਾ। ਅੱਲਾਹੁਮਾ ਯਾ ਅਲੀ ਜੀ ਤੇਰੇ ਕਰਮ ਦੀ ਲੋੜੇ, ਜਿਹਨੂੰ ਜਿਹਨੂੰ ਲੋੜ ਹੈ ਉਹ ਬੰਦੇ ਸਿਰ ਚ ਆਓ। ਜਿਹੜੇ ਸੁਬਾ ਸੁਬਾ ਹੀ ਥੱਕ ਗਏ ਉਹਨਾਂ ਕੀ ਬੋਲਣਾ ਮੇਰੇ ਨਾਲ? ਯਾ ਅਲੀ ਜੀ ਓ, ਯਾ ਅਲੀ ਜੀ ਤੇਰੇ ਕਰਮ ਦੀ ਲੋੜੇ, ਬਸ ਯਾ ਅਲੀ ਤੇਰੇ ਕਰਮ ਦੀ ਲੋੜੇ। ਯਾ ਜਿਨ ਜਿਹਨੂੰ ਕਲਮ ਦੀ ਲੋੜ ਏ, ਦੋਵੇਂ ਹੱਥ ਆ ਕੇ ਯਾ ਜ਼ੁਬਾ ਕਲੰਦਰ ਇਨਾਰਾ ਸਰਦਾਰ ਕਲੰਦਰ ਸ਼ਾਬਾਸ਼। ਮੈਂ ਬਿਸਮਿਲ੍ਲਾ ਕਰਾਂ। ਹਾਂ ਯਾ ਅਲੀ ਜੀ ਤੇਰੇ ਕਰਮ ਦੀ ਲੋੜ ਏ। ਆ ਸਫਰ ਅਲ ਸਾਨੀ ਤੇਰੀ ਨਜ਼ਰ ਕਰਦਾ ਪਿਆ ਸਿਰ ਚਾਵੀ। ਹਾਂ ਯਾ ਅਲੀ ਤੇਰੇ ਕਰਮ ਦੀ ਲੋੜ ਏ।
اجازت ہے سانی پڑھیے جڑ جڑ جا تشریف فرماؤ جتنے میرے چٹیاں داڑیاں والے بزرگ بیٹھے ہو تواڈے کول دعا لون دی خاطر سانی پڑھدا پیا جڑ جڑ جا تشریف فرماؤ سر چاوے ہاں یا لوڑے مستم والیاں نو سارے حلالیو سر چانا سر چانا نانو رہ نہ جائے کوئی تھوڑے تیرے کرم دلو اے ہاتھ کسے کتے دے محتاج نہ ہون اے بارویں آقا دے قدماں نال ما سوون میں بسم اللہ کراں تواڈے بچڑے جیون ہاتھ چا کے حیدری پہلا شیر میسم کڑیاں لگ گئیاں لے کے ٹر پے لوگ آدن پے میسم موت میسم آدے نہیں ملاقات علی اے جدا بہتا علم پھڑکے نا کہ ملاقات علی کیویں اون میں دس سکنا اے کسے الفاتحہ تے جان دیو دعا منگ کے کیا دیو اچھا یار موت آکدا جان دیو تے بولو موت آکدا او حق اے موت موت آکدا چنے اوٹ والے ایک واری پچھلے بھی آکھو تے لطف آ جاوے موت آکدا رائے علی فرمایا نانو حق میں حق مینوں ملن واسطے مرنا ضروری ہے ملاقات علی اے دا نا ہے میں بسم اللہ کراں میسم تختہ دار تے آئے اے کمینہ ہاتھ تے چھڑی مار کہہ دے میسم توں اے تے وے کہہ دے توں انے تینوں نہیں پیا دسدا مار دے سا سولی تے چڑھا دے سا مینوں جاننا ہے ایک جملہ میں گفٹ دے کے جاندا پیا اے وے کہہ دے مینوں جان دے مسکرا کہہ دے تینوں نہیں تیری امی نو سارا کوفہ جان دے میں بسم اللہ کراں آدھے مار دے سا کوئی ڈر نہیں سولی تے چڑھا دے سا کوئی ڈر نہیں آدھے موت کولو ڈردا نہ علی دا دیوانہ اے دی اکھ جک پا کے آدھے او جڑے نے علی علی کہے دے او نہیں موت کولو ڈرے دے سر چانا مزاج ملا نا مزاج ملا تے لطفے میں بسم اللہ کراں آدھے موت کولو ڈر نہ لگدا علی دا دیوانہ مسکرا کے آدھے او جڑے نے علی علی کہے دے آخری لفظ تے سر چاوی معراج فضائل دی ہاں ہاں جنہ برد پکا لیا ہو ہس کے اصولی اتے چڑھ دے جنہ سر چائی اتے چڑھ دے ہاتھ کسے کتے دے محتاج نہ ہونے بارویں دے قدماں دے لگن میں بسم اللہ کر تواڈے بچے جیون ہاتھ چا کے تائید کرو حیدری یا علی ولی تواڈے بچے جیون آباد شاد رہو معاشر دا میدان چیک پوسٹاں لگیاں نے 5 نمبر چیک پوسٹ 12 نمبر چیک پوسٹ 14 نمبر چیک پوسٹ 72 نمبر چیک پوسٹ جس رکنے والے سنے نا وہ بندہ سر چاوے ملانگا رین یا حسین دی صدا بلندے ہتھاں اچ کالے پرچمن آ رین جا رین پیر کرم شاہ جی اتوں کال چلیے ہیلو میں ہیڈ آفس سے امیر مختار بات کر رہا ہوں مالک اشتر سے کہو سیٹ پر آ جائیں امام حسین بادشاہ ڈائریکٹ بات کریں گے سرکار مالک فون تے آئے اتوں آواز آئی مالک تھلو آواز آئی جی مالک الا کل مالک مالک ایک بابا آ رہا ہے جس کے سینے پہ ماتم کے داغ بھی نہیں ہیں پشت پر ولائے علی کی مہر بھی نہیں اس بابے کو پکڑو فوجاں الرٹ ساریاں چیک پوسٹاں بند 5 نمبر چیک پوسٹ کھلی فرشتے چیک پوسٹ دے گے آؤ جی آؤ لنگو بسم اللہ یا علی مدد لنگو لنگو حسین دے دادار لنگو لنگو بابا اے چنے اوٹا لے تے سارے لنگو اور لنگو بابا کیڑا ہے بابا بابا لنگو بابا بابا اے بابا اے بابا فرشتیاں والا چو بابے نو نپ لیا پیر کلم شاہ جی ایک فرشتہ ویکھ کے آدھا کدے بابا دا جی جنت فرشتہ آدھا میں چپیڑ مار کے تیرے بتالی دند کاٹ چھڑنے لے ہیں غلط نہیں آ گیا غلط آ گیا بندے دے کنے دند ہوندے لے جڑا پاک سیدہ دے بوئے تے بھونکے پاویں او جڈا لمبا وی ہوے ہوندا کتا ہی ہے
ਮੈਂ ਬਿਸਮਿਲਾ ਕਰਾਂ। ਬਾਬਾ ਨੱਪ ਲਿਆ, ਉਹ ਯਾਰ ਜੰਨਤ ਕਿਉਂ ਨੂੰ ਜਾਣ ਦਿੰਦੇ? ਆਦੇ ਨਾ ਉਰਾਵੇ ਨਾ, ਉਹ ਜਿੱਥੇ ਡਾਢੀ ਦੋਪੇ ਨਾ ਉੱਥੇ ਕੰਨ ਫੜ ਲੈ ਬਾਬੇ ਨਾ, ਕੰਨ ਫੜ ਲੈ ਥੱਲੂ ਫਿਰ ਕਾਲ ਚੱਲੀ। ਉਹ ਤਾਂ ਤੁਸਾਂ ਆਖੇ ਜਿਹੜਾ ਬਾਬਾ ਨੱਪੇ ਦਾ ਉਹ ਨਸੀ ਇਨਾਮ ਦੇ ਸਾਂ, ਅਸੀਂ ਇਨਾਮ ਨਹੀਂ ਮੰਗਦੇ, ਸਾਨੂੰ ਦੱਸੋ ਬਾਬਾ ਹੈ ਕੌਣ, ਇੱਥੇ ਲੈਣ ਕੀ ਆਇਆ, ਸਭ ਫੜਿਆ ਕਿਉਂ ਏ? ਉਤੋਂ ਆਵਾਜ਼ ਆਈ, ਲੁਕ ਲੁਕ ਕੇ ਇੱਥੋਂ ਤਾਈਂ ਪਹੁੰਚਿਆ, ਹੋ ਜੰਤੀਆਂ ਵਿੱਚ ਆ ਕੇ ਬਹਿ ਗਿਆ ਏ। ਸਿਰ ਚਾਲ ਆਖਰੀ ਸੱਤਰ ਫਜ਼ਾਇਲ ਦੀ ਮਹਿਰਾਜ ਏ, ਸਿਰ ਚਾਵੀ ਬਹਿ ਗਿਆ ਏ। ਹਾਂ ਹਾਂ ਹਾਂ, ਇਹਦਾ ਕੋਈ ਹੱਲ ਹੁਣ ਸੋਚੀਏ, ਬਾਬਾ ਏ ਪੁੱਠੇ ਪੈਂਦੇ ਪੈ ਗਿਆ ਏ, ਇਹਦਾ ਕੋਈ ਹੱਲ। ਆਖਰੀ ਸੱਦਰ ਦੇ ਤਾਰਫ ਇਸ ਬਜ਼ੁਰਗ ਦਾ ਪੈ ਗਿਆ ਏ, ਇਥੋਂ ਉਠਾਏ ਨੂੰ ਦੌਲਤ ਪੁੱਛਾਏ ਨੂੰ, ਇਹ ਕੌਣ ਏ ਚਾਓ ਨੂੰ ਬੁੱਢੜਾ ਫਿਦਕ ਦਾ ਚੋਰੇ ਤੇਰੇ ਬਚੜੇ ਜੀਵਨ ਤੁਹਾਡੇ। ਇੱਕ ਸਲਵਾਤ ਮੇਰੇ ਸ਼ਬੀਰ ਦੀ ਜ਼ਾਤ ਤੇ ਪੜ੍ਹੋ, ਅੱਲਾਹੁਮਾ ਬਿਸਮਿਲ੍ਲਾ ਕਰਨ। ਇਜਾਜ਼ਤ ਹੈ ਜਨਾਬ, ਇੱਕ ਕਸੀਦਾ ਹੋਰ ਜਨਾਬ ਨੂੰ ਸੁਣਾਈਏ, ਉੱਤੋਂ ਫਿਰ ਇੱਕ ਹੋਰ ਕਸੀਦਾ, ਜਿਵੇਂ ਜਿਵੇਂ ਸੁਣਦੇ ਆ ਸੋ, ਜਿਤਨਾ ਬਾਈਆਂ ਦਾ ਹੁਕਮ ਉਸ ਇਨਸ਼ਾਅੱਲਾ ਡਿਊਟੀ ਦੇ ਸਾਂ। ਇਜਾਜ਼ਤ ਹੈ ਜੀ ਕਸੀਦਾ ਪੜ੍ਹੀਏ, ਬੜਾ ਸ਼ਾਹਕਾਰ ਕਸੀਦਾ ਉਸਤਾਦ ਮੋਹਤਰਮ ਦਾ, ਅੱਲਾ ਦਰਜਾਤ ਬੁਲੰਦ ਫਰਮਾਵੇ। ਐਸੇ ਜ਼ਾਕਰ ਸਦੀਆਂ 'ਚ ਪੈਦਾ ਨਹੀਂ ਹੁੰਦੇ, ਏਡਾ ਬੇਬਦਲ ਜ਼ਾਕਰ, ਏਡਾ ਮੁਖਲਸ ਜ਼ਾਕਰ ਇਮਾਮ ਹੁਸੈਨ ਦੇ ਜ਼ਿਕਰ ਦਾ। ਮੈਂ ਬਿਸਮਿਲ੍ਲਾ ਕਰਾਂ, ਇੱਕ ਸਲਵਾਤ ਬੁਲੰਦ ਪੜ੍ਹੋ, ਮੈਂ ਉਹਨਾਂ ਦੀ ਬੁਲੰਦੀ ਦਰਜਾਤ ਵਾਸਤੇ ਕਸੀਦਾ ਪੜ੍ਹਾਂ। ਅੱਲਾਹੁਮਾ ਯਾ ਜ਼ਾਰਾ, ਸੀਨੇ ਉੱਤੇ ਲਿਖਿਆ ਜਿਹੜੇ ਆਖਰੀ ਬੈਠੇ ਹੋ ਨਾ, ਇੱਕ ਰੁਬਾਈ ਤੁਹਾਡੇ ਕੋਲ ਦੁਆ ਲੈਣ ਦੀ ਖਾਤਰ ਪੜਦਾ ਪਿਆ, ਇਜਾਜ਼ਤ ਹੈ ਪੜਾ? ਦੋਵੇਂ ਹੱਥ ਚਾ ਕੇ ਹੈਦਰੀ, ਇਜਾਜ਼ਤ ਹੈ ਰੁਬਾਈ ਪੜਾ? ਜਿਤਨੇ ਜਵਾਨ ਮੇਰੇ ਬਿਲਾ ਬੈਠੇ ਹੋ, ਮੇਰਾ ਸਾਥ ਦੇਵੋ ਤੇ ਰੁਬਾਈ ਪੜਾ। ਆਸਿਫ ਬਾਈ ਸਹੀ ਦਾਦਾ ਇੱਕ ਰੁਬਾਈ ਪੜਦਾ ਪਿਆ, ਮਿਲਾਜ ਮਿਲਾ ਨਾ, ਮਿਲਾਜ ਮਿਲਾ ਨਾ, ਜੈਂਦ ਸੀਨੇ ਕੌਣ ਆਦੇ ਥੱਕ ਗਏ, ਕੌਣ ਆਦੇ ਥੱਕ ਗਏ, ਹੱਥ ਸਲਾਮਤ ਰਹਿਣ। ਯਾ ਅਲੀ ਵਲੀ, ਮਸਜਿਦ ਨਬਵੀ, ਰਸੂਲ ਅੱਲਾ ਦਜ਼ਾਨੂ ਉੱਤੇ ਸ਼ਹਜ਼ਾਦੇ ਅਮਨ ਇਮਾਮੇ ਸਬਜ਼ੇ ਕਬਾ ਹੁਸੈਨ ਦਾ ਇਮਾਮ ਹਸਨ ਸਾਇਲਾ ਏ, ਸਿਰ ਤੇ ਖਜੂਰਾਂ ਦਾ ਟੋਕਰਾ, ਬਾਦਸ਼ਾਹ ਫਰਮਾਇਆ ਸਦਕਾ ਜਾਂ ਖੁਮ ਸੇ ਮੌਲਾ ਸਦਕਾ, ਸਰਕਾਰ ਫਰਮਾਓ ਕਿਤੇ ਗਏ ਹੋ, ਆ ਜਾਓ ਤੁਹਾਡੇ ਵਾਲਾ ਮਾਲ ਆ ਗਿਆ, ਖਾਣਾ ਵੀ ਸਦਕਾ ਤੇ ਬੌਂਕਣਾ ਵੀ ਸਹੀਦਾਂ ਨੂੰ, ਆ ਜਾਓ ਤੁਹਾਡੇ ਵਾਲਾ ਮਾਲ ਆ ਗਿਆ। ਸਾਹਿਲ ਨੇ 8 ਖਜੂਰਾਂ ਚਾਹੀਆਂ, 4 ਆਪਣੇ ਬਾਲ ਨੂੰ ਦਿੱਤੀਆਂ, ਉਸ ਗਟਕਾਂ ਵੀ ਨਾ ਕੱਢੀਆਂ, ਇੰਜ ਹੀ ਖਾ ਗਿਆ।
चार मौल हसन दे पासे कीतियां बादशाह फरमाया ना ना मेरे नाल भी ना लावी आदे मौला वेखो ना मेरा भी बाल है ते तुहाडा भी बाल है ए गलती कर गया विच जड़ा दे ना पे मेरा भी बाल है ते तुहाडा भी बाल है अल्लाह दरजात बुलंद फरमावे बाबा जान दे ओ पढ़दे हुंदे ने मैं नेड़े हुंदा ते मैं खणी ए ते रसूल दा पुत्र है ना ते तेरा को कुछ जिन दा बच्चा है जिस गटका भी नहीं छड़िया मौला दा नाम बादशाह फरमाया हसन आदे होर भी कोई बंदा अपने पुत्र दा नाम हसन रख लवे प्यार इंजे कर सो बादशाह फरमाया आ मैं तेन दसा हसन बनन वास्ते केड़े केड़े जोश दा होना जरूरी है आ सहाबा दी महफल विचो खुद चुम चुम के बचड़े दा सायल नू रसूला दे बेटा हसन हो जे जहरा जे मावे मैं बिस्मिल्लाह करा बिस्मिल्लाह करा सैयदार तशरीफ लै बिस्मिल्लाह करा सैयदादा इजाजत है बादशाह मैं बिस्म अगला शेर अगला इजाजत है जी पढ़ा सारे का दिल है ए पिछले जेड़े बुकला मार गए हाथ चाके है दरी मौला दा नाम बादशाह फरमाया हसन भाई कह सर जी साहिल वेख के आदे मौला होर भी कोई बंदा अपने पुत्र दा नाम हसन रख लवे प्यार इंजे कर सो बादशाह फरमाया आ मैं तेनू दसा ए हसन बनन वास्ते केड़े केड़े जोश दा होना जरूरी है सहाबा दी महफल विचो खुद चुम चुम के बचड़े दा छायल नू रसूला दे बेटा हसन हो जे जहरा जैमा तुहाडे बचड़े जीवन तुहाडी क्या बात है मैं बिस्मिल्लाह करा बरोजे माशर बरोजे माशर जिधर भी देखो अली अली का ही शोर होगा तबर्राबाजी की गूंज होगी वहां मलंगों का जोर जिसे सबसे पहले जहन्नुम में धकेला जाएगा यकीन साजिद को वो बंदा फिदकी मलका का चोर मातमी जन्नते च डग सोर मिंबर से कदी नहीं मारे उस्ताद मोहतरम दा कोल है मेरा पुत्र मिंबर ते सोर ओनी जिनी जायजे जे सोर दा ना जाकरी होंदा ते बाबा डकू साहब जाकर ना होंदे सलामत अली जाकर होंदा ते मैं उस प्यो दा पुत्रा जिस जदन भी रखे जिगर ही रखे है मातमी जन्नते च आजादार शबीर दे सारे जन्नते च वारी साड़ी जाकरां दी आ जानी और तुस अजे नहीं जाना होया गेट बंद करो और रुक जाओ और किदे अजी जन्नत उन्हें आखे ठहरते जाओ ए मोड़ मुड़ो अगे नबी पाक दा दफ्तर है उत्थों अपनी जिंदगी दे चैक लाओ ऐसे दरवाजे नू चैक भी खाओ दरवाजा खुल जा सी ਰੇਜ ਅੱਜ ਰਿਮੋਟ ਬਣਾਉਂਦਾ ਪਿਆ ਸਾਡੇ ਸਾਈਆਂ ਪਹਿਲਾਂ ਦੇ ਦਸ ਛੜੇ ਦਰਵਾਜ਼ੇ ਨੂੰ ਚੈੱਕ ਵੀ ਖਾਓ ਦਰਵਾਜ਼ਾ ਖੁੱਲ ਜਾ ਸੀ ਅੰਦਰ ਵੜੋ ਸੱਜੇ ਪਾਸੇ ਅਲ ਅਬਾਸ ਬੈਂਕੇ ਉੱਥੋਂ ਆਪਣੀ ਜ਼ਿੰਦਗੀ ਦੀਆਂ ਪੈਨਸ਼ਨਾਂ ਲਵੋ ਅਤੇ ਮੌਜਾਂ ਕਰੋ ਸਾਰਿਆਂ ਲੈਂਦਿਆਂ ਜਾਣਾ ਸਾਡੀ ਮਜਾਲ ਸਿੱਖੇ ਆਪਣੇ ਨਾਂ ਨਾਲ ਪੜ੍ਹੀਏ ਜਿਹੜਾ ਲਿਖ ਗਿਆ ਬਾਬਾ ਜੀ ਉਹ ਦਈਏ ਉਸਤਾਦ ਦਰਿਆ ਦੇ ਸਾਰੇ ਲੈਂਦੇ ਜਾ ਸਨਵਾਰੀ ਮੇਰੀ ਉਹ 12 ਨੰਬਰ ਰੁਕਣ ਵਾਲਾ ਕਿਤੇ ਜੀ ਹੈ ਹਾਜ਼ਰ ਤੂੰ ਚੈੱਕ ਨਹੀਂ ਲੈਣਾ ਦੁੱਖ ਲੱਗੇ ਦਾ ਮੈਨੂੰ ਉਸ ਬੰਦੇ ਤੇ ਜਿਹੜਾ ਚੌਥੀ ਸਤਰ ਸੁਣ ਕੇ ਸਮਝ ਕੇ ਚੁੱਪ ਕਰ ਗਿਆ ਤੂੰ ਚੈੱਕ ਨਹੀਂ ਲੈਣਾ ਉਸਤਾਦ ਰਿਆਦਨ ਮੈਂ ਨਹੀਂ ਲੈਣਾ ਤੂੰ ਕੀ ਲੈਣਾ ਉਸਤਾਦ ਰਿਆਦਨ ਮੈਂ ਬਾਰੀ ਅੱਗੇ ਟੁਰ ਜਾ ਸਾ ਮੈਂ ਹੱਥ ਬੰਨ ਕੇ ਹਸਨੈਨ ਦੇ ਨਾਨੇ ਦੇ ਕਦਮ ਚੁੰਮ ਕੇ ਆਖਾ ਮੈਂ ਪਰਚਾਰ ਕੀਤਾ ਹੈ ਮੰਗਦਾ ਕਿਹੜਾ ਬੀਬੀ ਦੀ ਵਕਾਰ
ਰਹਿਮਤਾਂ ਦੀ ਛਾਵੇ ਬਸ ਆਇਆ ਅਕਬਰ ਦੀ ਜਾਗੀਰ ਦੇ ਵਿੱਚ ਮੋਥੀ ਕੇ ਸਜਾਦ ਰਿਹਾਏ ਸਜਾਦ ਰੋ ਕੇ ਆਦੇ ਅਕਬਰ ਵੀ ਰੁੱਠੀ ਦੇਖ ਮੈਂ ਜੀਂਦੀ ਗਿਨਾਇਆ ਤੇਰੇ ਪਾਲਣ ਵਾਲੀ ਸ਼ਾਬਾਸ਼ ਕੀ ਕਰਾਂ ਨੌਕਰ ਲੱਖਰੀ ਪੜਾ ਹਾਏ ਮੈਂ ਬਿਸਮਿਲ ਲੱਗਰਾ ਮੈਂ ਪਿਆਦਾ ਆਇਆ ਅਕਬਰ ਦੀ ਜਾਗੀਰ ਦੇ ਵਿੱਚ ਠੀਕ ਸਜਾਦ ਰਿਹਾਏ ਲੋਕ ਦੇ ਮੇਰਾ ਦਾੜੀ ਲਾਂਦਾ ਉੱਠ ਦੇਖ ਮੈਂ ਜੀਂਦੀ ਗਿਨਾਇਆ ਤੇਰੇ ਪਾਲਣ ਵਾਲੀ ਸਦਕਾ ਜੀ ਲੱਖ ਵਾਰੀ ਪੜਾ ਉੱਠੀ ਦੇਖ ਮੈਂ ਜੀਂਦੀ ਗਿਨਾਇਆ ਤੇਰੇ ਪਾਲਣ ਵਾਲੀ ਮਾਤਮ ਕਰਕੇ ਕੁਰਲਾ ਕੇ ਰੋ ਸ਼ਾਮ ਤੂੰ ਜਿਹੜੀ ਆਈ ਉਹਦੀ ਹਸਰਤ ਵੈਣੇ ਉੱਠੀ ਦੇਖ ਮੈਂ ਜੀਂਦੀ ਗਿਨਾਇਆ ਤੇਰੇ ਪਾਲਣ ਵਾਲੀ ਲੱਖ ਵਾਰੀ ਪੜਾ ਲੱਖ ਵਾਰੀ ਉੱਠੀ ਦੇਖ ਮੈਂ ਜਿੰਦੀ ਗਿਨਾਇਆ ਤੇਰੇ ਪਾਲਣ ਵਾਲੀ ਅਗਲੀ ਸ਼ਤਰ ਦੀ ਇਜਾਜ਼ਤ ਦਿੰਦੇ ਹੋ ਇਜਾਜ਼ਤ ਦਿੰਦੇ ਹੋ ਮਾਮਲ ਤੋਂ ਥੀ ਗਈ ਕਮਜ਼ੋਰ ਭਰਾ ਇੰਜੇ ਹੱਕ ਮਣਦੇ ਗਰੀਬਾਂ ਦੇ ਨਾਮ ਵਿੱਚ ਰੋਵਣ ਮੈਂ ਬਿਸਮਿਲਾ ਕਰਾਂ ਲੱਖ ਵਾਰੀ ਪੜਾਂ ਔਰ ਰੋਣ ਵਾਲਿਓ ਛੁੱਟ ਗਈਆਂ ਕੈਦਾਂ ਮੈਂ ਲੱਖ ਵਾਰੀ ਪੜਦਾ ਸੱਯਦ ਮੈਂ ਸਮਝਾ ਕੇ ਪੜਨਾ ਚਾਹੁੰਦਾ ਸਮਝਾ ਕੇ ਪੜਨਾ ਚਾਹੁੰਦਾ ਛੁੱਟ ਗਈਆਂ ਕੈਦਾਂ ਮਿਲ ਗਏ ਸੁਮਹਮਲ ਹਾਏ ਫਿਰਾ ਦੀ ਜ਼ਰ ਖਰੀਦ ਜਾਗੀਰ ਦੇ ਬੰਨੇ ਤੇ ਆਈਏ ਆ ਕਰ ਸਵਾਲ ਅਮੀਰ ਅਬਾਸ ਕਿਵੇਂ ਆਈਏ ਮੈਂ ਪਿਆਦਾ ਆਇਆ ਅਕਬਰ ਦੀ ਜਾਗੀਰ ਦੇ ਵਿੱਚ ਉੱਥੀ ਕੇ ਸਜਾਦ ਰਿਹਾਏ ਉੱਠੀ ਦੇਖ ਮੈਂ ਜੀਂਦੀ ਗਿਨਾਇਆ ਤੇਰੇ ਪਾਲਣ ਵਾਲ ਮੈਨੂੰ ਬਾਜ਼ਾਰਾਂ ਚ ਬਚੇ ਨੀ ਰਹੀਏ ਦਰਬਾਰਾਂ ਚ ਬਚੇ ਜੀ ਨੌਕਰ ਜੋ ਹੋਇਆ ਨੌਕਰ ਜੋ ਹੋਇਆ ਨੌਕਰ ਨੌਕਰ ਲੱਖ ਵਾਰੀ ਪੜਾ ਮੈਂ ਪਿਆ ਆਦਾ ਆਇਆ ਅਕਬਰ ਦੀ ਜਾਗੀਰ ਦੇ ਵਿੱਚ ਠੀਕ ਸਜਾਦ ਰਿਹਾਏ ਉੱਠੀ ਦੇਖ ਮੈਂ ਜੀਂਦੀ ਗਿਨਾਇਆ ਤੇਰੇ ਪਾਲਣ ਵਾਲ ਮੇਰੀ ਮਜਾਲ ਏ ਹੁਣ ਜਿਤਨੇ ਰੋਂਦੇ ਪਏ ਹੋ ਡਾਂਗਾ ਮਾਰ ਕੇ ਜਿਤਨੇ ਰੋਂਦੇ ਪਈ ਕਲਮ ਸ਼ਾਹ ਜੀ ਤੁਹਾਡੀ ਨੁਕਰਾਣੀ ਦਾ ਪੁੱਤਰਾ ਦਿਲ ਦੁਖੇ ਮਾਫ ਕਰੇ ਮੈਂ ਪਿਆਦਾ ਛੁੱਟੀ ਕੈ ਦਕਸਾ ਦੇ ਵਾਸੀਆਂ ਦੀ ਪਉ ਮੁਦਤ ਤਬੀਲ ਦੇ ਬਾਦੇ ਉਹ ਇੱਕ ਸਾਲ ਪਿੱਛੋਂ ਸੈਦਾਨੀਆਂ ਕੋ ਮਿਲੇ ਜ਼ਖਮੀ ਸਾਰ ਸ਼ਾਹ ਸ਼ਾਬਾਸ਼ ਮੈਂ ਬਿਸਮਿਲਾ ਕਰਾਂ ਹਾਏ ਨੌਕਰਾਂ ਓ ਇੱਕ ਸਾਲ ਪਿੱਛੋਂ ਸੈਦਾਨੀਆਂ ਕੋ ਮਿਲੇ ਜ਼ਖਮੀ ਸਰ ਦੋ ਤਿੰਨ ਦਿਨ ਦੀ ਗੱਲ ਨਹੀਂ ਓ ਇੱਕ ਸਾਲ ਪਿੱਛੋਂ ਸੈਦਾਨੀਆਂ ਕੋ ਮਿਲੇ ਜ਼ਖਮੀ ਮੇਰੀ ਮਜਾਲ ਹੈ ਬਾਬਾ ਮੈਂ ਨੌਕਰਾਂ ਕਲ ਸੂਮ ਨੇ ਜਾਇਆ ਸਰ ਗਾਜ਼ੀ ਦਾ ਓ ਗਾਜ਼ੀ ਦਾ ਆਖੇ ਚੁੰਮ ਕੇ ਵਾਲ ਫਿਰਾ ਦੇ ਅਕੇ
ਕਿਹੜੀ ਗੱਲ ਰੋਕਿਆ ਦੀ ਤੇਰਾ ਸਿਰ ਚਾਏ ਤੂੰ ਜੋ ਆਦਾ ਹੈ ਮੈਨੂੰ ਸਮਝਿਆ ਕਰ ਔਲਾਦ ਮੇਰੀ ਮਜਾਲ ਮੈਂ ਬਿਸਮਿਲ੍ਲਾ ਕਰਾਂ ਨੌਕਰ ਜੋ ਆਇਆ ਮੈਂ ਬਿਸਮਿਲ੍ਲਾ ਕਰਾਂ ਛੁੱਟ ਗਈਆਂ ਕੈਦਾਂ ਮਿਲ ਗਏ ਸੁਮਾਮਲ ਭੀਰਾ ਦੀ ਜ਼ਰ ਖਰੀਦ ਹਾਏ ਮੈਂ ਆਦਾ ਛੁੱਟੀ ਕੈਦ ਸ਼ਰੀਫ ਕਬੀਲੇ ਦੀ ਬਹੁ ਮੁੱਦਤ ਤਵੀਲ ਦੇ ਬਾਅਦ ਇੱਕ ਸਾਲ ਪਿੱਛੋਂ ਸੈਦਾਨੀਆਂ ਖੂਨੇ ਸਖਮੀ ਕੁਲ ਸੂਮ ਨੇ ਜਾਇਆ ਸਰ ਗਾਜ਼ੀ ਦਾ ਆਖੇ ਚੁੰਮ ਕੇ ਵਾਲ ਫਿਰਾ ਦੇ ਰੋ ਕੇ ਆਦੀਏ ਤੇਰਾ ਸਿਰ ਜਾਏ ਤੂੰ ਜੋ ਆਦਾ ਹੈ ਮੈਨੂੰ ਸਮਝਿਆ ਕਰ ਔਲਾਦ ਰੋ ਕੇ ਆਦੀਆ ਦਾਨ ਤੇਰਾ ਪੁੱਤਰ ਕੋਈ ਨਹੀਂ ਮੈਂ ਤੇਰਾ ਇੱਕ ਮਿੰਟ ਅਗਲੇ ਵੈਣ ਦੀ ਇਜਾਜ਼ਤ ਮੁਕੀਆਂ ਮਲਛਾਂ ਪੀਰ ਕਲਬ ਸ਼ਾਹ ਜੀ ਇਸ ਜੁਮਲੇ ਤੇ ਆ ਗਏ ਪੀਰਾ ਦੀ ਜ਼ਰ ਖਰੀਦ ਜਾਗੀਰ ਦੇ ਬੰਨੇ ਤੇ ਔਰ ਰੋਣ ਵਾਲਿਓ ਜਾਬਰ ਕੱਪੜਾ ਮਾਰੇ ਰੋਕਿਆ ਦੇ ਮੁਸਾਫਿਰਾ ਰੁਕ ਜਾ ਸਜਾਦ ਨੇ ਸਵਾਰੀ ਦੀ ਮੁਹਾਰ ਰੋਕੀ ਰੋਣ ਵਾਲਿਓ ਜਾਬਰ ਰੋਕਿਆ ਦੇ ਮੁਸਾਫਿਰਾ ਯਾ ਵੱਲਾ ਮਾਰ ਯਾ ਪਰਦਾਦਾਰ ਲਹਾ ਜੰਨਤ ਜੰਗਲ ਨਹੀਂ ਸ਼ਾਬਾਸ਼ ਮੇਰੀ ਮਜਾਲ ਮੈਂ ਬਿਸਮਿਲ੍ਲਾ ਕਰਾਂ ਮੈਂ ਲੱਖ ਵਾਰੀ ਪੜਾਂ ਯਾ ਵੱਲਾ ਮਾਰ ਯਾ ਪਰਦਾਦਾਰ ਲਹਾ ਜੰਗਲ ਨਹੀਂ ਜੰਨਤ ਔਰ ਰੋਣ ਵਾਲਿਓ ਸੈਯਦਾ ਦੇ ਕਹਿੰਦੀ ਜਾਗੀਰ ਔਰ ਰੋਣ ਵਾਲਿਓ ਜਾਬੇਰਾ ਦੇ ਬਸਤੀ ਦੇ ਦੋ ਬਾਦਸ਼ਾਹ ਏਨ ਵੱਡਾ ਬਾਦਸ਼ਾਹ ਕਿਸੇ ਨੂੰ ਕੁਝ ਨਹੀਂ ਆਦਾ ਜਿਤਨੇ ਛੋਟੀ ਔਲਾਦ ਆਲਿਓ ਜ਼ੈਨਬ ਦੀ ਢਾਹ ਨਿਕਲੀਏ ਹਰ ਰੋ ਕੇ ਆਦੀਏ ਸਜਾ ਦਿਨ ਆਖ ਵੱਡਾ ਬਾਦਸ਼ਾਹ ਕਿਸੇ ਨੂੰ ਕੁਝ ਆਖਿਆ ਜ਼ੈਨਬ ਰੱਸੀਆਂ ਪਾਵੇ ਹਾ ਸ਼ਾਬਾਸ਼ ਨੌਕਰਾਂ ਨੌਕਰਾਂ ਵੱਡਾ ਬਾਦਸ਼ਾਹ ਕਹਿਣ ਕੋ ਜਾ ਕੇ ਆ ਬਾਜ਼ਾਰਾਂ ਦੇ ਮੋੜਾਂ ਤੇ ਲੋਕ ਨਾ ਖਣਾ ਜਿਹੜੀ ਜਾਣ ਪਈਏ ਬਾਗੀ ਦੀ ਭੇਣ ਛੋਟੇ ਬਾਦਸ਼ਾਹ ਜਿੰਦੇ ਹੁਕਮ ਚੱਲਦੇ ਨੇ ਬਾਦਸ਼ਾਹਾਂ ਦੇ ਨਾਮ ਦੱਸਾ ਜਾਬਰ ਬਿਸਮਿਲ੍ਲਾ ਰਹਿਮਾਨ ਰਹੀਮ ਪੜੇ ਰੋਕਿਆ ਦੇ ਵੱਡੇ ਬਾਦਸ਼ਾਹ ਦਾ ਨਾਮ ਹੁਸੈਨ ਛੋਟੇ ਬਾਦਸ਼ਾਹ ਦਾ ਨਾਮ ਆਏ ਜਾਬਰ ਚਰਨ ਰੋਕਿਆ ਦੇ ਬਿਸਮਿਲ੍ਲਾ ਰਹਿਮਾਨ ਰਹੀਮ ਛੋਟੇ ਬਾਦਸ਼ਾਹ ਦਾ ਨਾਮ ਹਜ਼ਰਤ ਅੱਬਾਸ ਸਲਮਦਾਰੇ ਕਰਬਲਾ ਔਰ ਚੁਣਿਓ ਟਾਲੇ ਪਿਛਲੇ ਮਾਮਲ ਚੁਟਾਏ ਰੋਕਿਆ ਦੀ ਅਗਵਾਲ ਦਸਵਾ ਛੋਟੇ ਦਾ ਨਾਮ ਰੋਕਿਆ ਦੀ ਜਦੋਂ ਮਦੀਨਾ ਚੁਟੈ ਮੈਂ ਸਿੱਖਦੀ ਪਈਆਂ ਕੋਈ ਏਡਾ ਇਤਰਾਮ ਨਾਲ ਨਾ ਜਾਵੇ ਰੋਕਿਆ ਦੀ ਜਦਾਂ ਦੀ ਕਰਬਲਾ ਤੂੰ ਆਈਆਂ ਬਾਗੀ ਦੀ ਭੇਣ ਸਦੇ ਨੇ ਸਦਕੇ ਹੋਵਾਂ ਸਦਕੇ ਹੋਵਾਂ ਇਹ ਮੌਜੂਦਾ ਹੀ ਮੇਰੀ ਸੈਣ ਦਾ ਮੇਰੀਆਂ ਮਾਵਾਂ ਭੈਣਾਂ ਅੱਲਾ ਤੁਹਾਡੇ ਪਰਦੇ ਸਲਾਮਤ ਰੱਖੇ ਜਾਬਰ ਨੌ ਵਾਰੀ ਛੱਡਾਏ ਮਾਮਲੇ ਚ ਬਹਿਣ ਵਾਲੀ ਆਦੀ ਕਿਡੀ ਗੁਰਬਤ ਸ਼ਾਮ ਚ ਮੈਂ ਟੁਰਾ ਅਕਬਰ ਦੀ ਜਾਗੀਰ ਚ ਮੈਂ ਟੁਰਾ ਔਰ ਰੋਣ ਵਾਲਿਓ ਜਦਾਂ ਇਹ ਜੁਮਲਾ ਮਿਲਿਆ ਕਾ ਸਜਾਦ ਦੇ ਕਾਨੇ ਤੇ ਆਏ ਪੀਰ ਗੁਲਾਮ ਬਾਦਸ਼ਾਹ ਜੀ ਸਿਰ ਚਾਣਾ ਸਜਦਾ ਦਾ ਔਰ ਰੋਣ ਵਾਲਿਓ ਮੇਰੇ ਆਕਾ ਦੀ ਰੱਤ ਵੱਧ ਪਈ ਰੱਤ ਦਾ ਕਤਰਾ ਜਾਬਰ ਨੇ ਕੋਚ ਚ ਹੱਥ ਪਾਇਆ ਹੋਏ ਰੱਤ ਦਾ ਕਤਰਾ ਜਾਬਰ ਦੇ ਹੱਥ ਆਏ ਆ ਜਿਤਨੇ ਬਜ਼ੁਰਗ ਬੈਠੇ ਹੋ ਜਾਬੇਰਾ ਦੇ ਮੈਨੂੰ ਇੰਜ ਲੱਗਦਾ ਇੱਕ ਲੋਹਾ ਪਿਘਲਾ ਕੇ ਮੇਰੇ ਹੱਥ ਰੱਗ ਜੋੜ ਆਦੇ ਮੈਂ ਇਹਦੀ ਬਿਨਾਈ ਕਮਜ਼ੋਰ ਕਰੀਬ ਕਰਕੇ ਡਿੱਠਾ ਵੇਖਿਆ ਦੇ ਤਾਂ ਖੂਨੇ ਸਰ ਚਾਇਆ ਸਜਾਦ ਦੇ ਪਾਸੇ ਵੇਖ ਕੇ ਰੋਕਿਆ ਦੇ ਖੂਨ ਰੋਂਦੇ ਰੋਣ ਵਾਲਿਓ ਦੇ
ਕੈਦੀਆ ਬੜੀ ਚੰਗੀ ਜਾਤ ਆ ਗਏ ਓ ਇਸ ਵੱਡੇ ਬਾਦਸ਼ਾਹ ਦੀ ਮਜ਼ਾਰ ਤੋਂ ਜੋ ਮੰਗੀਏ ਮਿਲ ਵੈਂਦੇ ਆ ਰੋਣ ਵਾਲੇ ਸਜਾ ਦਾਦੇ ਮੇਰੀ ਉਹ ਮਰਜ਼ੇ ਜਿਹਦਾ ਇਲਾਜ ਕੋਈ ਨਹੀਂ ਆ ਜਾਬੇ ਦਾਦੇ ਡਸਾ ਤੇਰੀ ਕਿਹੜੀ ਮਰਜ਼ੇ ਉੱਚਰ ਨੇ ਸਜਾ ਦਰੋ ਕੇ ਆਦੇ ਮੇਰੇ ਜਿਗਰ ਤੇ ਜ਼ਖਮ ਗੈਰਤ ਦੇ ਇੰਜ ਨਹੀਂ ਮੈਂ ਇੰਜ ਪੜਨਾ ਨਹੀਂ ਜਿਤਨੇ ਪਿਛਲੇ ਰਹਿ ਗਏ ਮਾਤਮ ਕਰੋ ਆ ਗਈ ਏ ਜਿਹੜੀ ਆਦੀ ਏ ਨਮਾਰਿੰਦਾ ਚੁੜਾ ਮਣਾਲਾ ਕੋਈ ਨਹੀਂ ਅਰੋ ਮਣਾ ਲਿਓ ਉੱਚਰ ਨੇ ਜਾਬੇਰ ਇਹ ਬੰਦ ਉਹ ਪੜਦਾ ਪਿਆ ਮੇਰੇ ਬਾਬਾ ਜਾਨ ਅੱਲਾ ਦਰਜਾਤ ਬੁਲੰਦ ਫਰਮਾਵੇ 14 ਜ਼ਿਲਹਜ ਮੇਰਾ ਜਲਸਾ ਹੁੰਦਾ ਮੇਰੇ ਬਾਬਾ ਜਾਨ ਆਖਰੀ ਮਜਲਸ ਪੜੀ ਆ ਬੰਦ ਪੜਿਆ ਮਿੰਬਲ ਦੀ ਕਸਮ ਮਜਲਸ ਮੁੱਕ ਗਈ ਆ ਰੋਣ ਵਾਲੇ ਜਾਬੇ ਰੋਕਿਆ ਦੇ ਮੁਸਾਫਿਰਾ ਆ ਛੋਟੇ ਬਾਦਸ਼ਾਹ ਅਬਾਸ ਦਾ ਹੁਕਮ ਏ ਕੋਈ ਸਵਾਰੀ ਤੇ ਸਵਾਰ ਹੋ ਕੇ ਨਾ ਆਵੇ ਆ ਰੋਣ ਵਾਲੇ ਜਦੋਂ ਸਜਾਦ ਡਿੱਠੇ ਮੇਰੇ ਪਿਰਾ ਦੀ ਜਗੀਰੇ ਮੇਰੇ ਚਾਚੇ ਦੇ ਹੁਕਮ ਪੈ ਚੱਲਦੇ ਨੇ ਹਰ ਨੇ ਸਜਾਦ ਰੋਕਿਆ ਦੇ ਕਰਬਲ ਦੀ ਜਾਗੀਰ ਦੇ ਵਿੱਚ ਉਹ ਖੜਾ ਜਾਬੇ ਕੋ ਸਮਝਾਵੇ ਹੋਇਆ ਅੱਜ ਕੌਣ ਹੈ ਜਿਹੜਾ ਮਾਂ ਮੇਰੀ ਨੂੰ ਮਹਮਲ ਤੋਂ ਆੜਾ ਸਾਰਦਾ ਮਾਤਮ ਕਰੀ ਸਾਰਦਾ ਮਾਤਮ ਆਏ ਜੀ ਮੈਂ ਨੌਕਰ ਜੋ ਆਇਆ ਮੈਂ ਨੌਕਰ ਜੋ ਆਇਆ ਮੈਂ ਗੁਲਾਮ ਹਾਂ ਜੀ ਮੈਂ ਗੁਲਾਮ ਹਾਂ ਰੋਣ ਵਾਲੇ ਉਚਰਨ ਸਜਾਦ ਰੋਕਿਆ ਦੇ ਕਰਬਲ ਦੀ ਜਾਗੀਰ ਦੇ ਵਿੱਚ ਖੜਾ ਜਾਬੇਰ ਕੋ ਸਮਝਾਵੇ ਓਏ ਅੱਜ ਕੌਣ ਹੈ ਜਿਹੜਾ ਮਾਂ ਮੇਰੀ ਨੂੰ ਮਹਮਲ ਤੋਂ ਆਣ ਅਗਲੀ ਸਤਰ ਸੁਣੀ ਮੇਰੇ ਹਿੱਸੇ ਦੀ ਨੌਕਰੀ ਹੈ ਓਏ ਉਸ ਮਸਤੂਰ ਦਾ ਮਹਮਲ ਹੈ ਇੱਕ ਵਾਰ ਹੁਕਮ ਫਰਮਾਵੇ ਸਜਾਦ ਰੋਕਿਆ ਦੇ ਜਾਬਰਾ ਅਬਾਸ ਤੇ ਕੀਂਦ ਮਾਮਲ ਤੋੜੀ ਹੁੰਦੀ ਕਬਰ ਵੀ ਤੁਰਦੀ ਉਹਨੂੰ ਪਤਾ ਲੱਗ ਜਾਵੇ ਜ਼ੈਨਬ ਕੈਦਾ ਨਿਭਾ ਮੈਂ ਬਿਸਮਿਲਲਾ ਕਰਾਂ ਔਰ ਰੋਣ ਵਾਲੇ ਫਿਰਾਵਾਂ ਦੀ ਕਬਰਾਂ ਤੋਂ ਮਿਲ ਕੇ ਆ ਗਈ ਸ਼ੈਨ ਵਤਨ ਰੋਕਿਆ ਦੀ ਸਜਾਦ ਹਸ਼ਬੂ ਤਬਦੀਲ ਹੋਈ ਅੱਗੇ ਕਿਹੜਾ ਸ਼ਾਰ ਸੈਦਾ ਤੇਰਾ ਨਾਨਕਾ ਤੇਰਾ ਪੇਕਾ ਤੇਰਾ ਸਾਵਰਾ ਰੋਕਿਆ ਦੀ ਉੱਠ ਬਹਾ ਮੇਰੇ ਅਕਬਰ ਦੇ ਪੈਰ ਲੱਗੇ ਹੋਏ ਹੋਣ ਔਰ ਕਰ ਸਵਾਲ ਮੀਰ ਅਬਾਸ ਆਈ ਤੇ ਕਿਵੇਂ ਆਈ ਮਿਹਨਤ ਨਬੀਆਂ ਦੀ ਸੈਨਾ ਬਚਾ ਕੇ ਮੈਂ ਸਰ ਤੇ ਮਾਤਮ ਕਰੀ ਆ ਗਈ ਆਈ ਸ਼ਾਮ ਦੀ ਮਲਕਾ ਸਰ ਤੇ ਮਾਤਮ ਕਰ ਦਾਨੀ ਭਾ ਕੇ ਉਹ ਮੈਂ ਜਿਉਂਦੀ ਕੋਈ ਨਹੀਂ ਉਹ ਮੇਰੀ ਸੈਣੇ ਆਖੇ ਮੈਂ ਜਿਉਂਦੀ ਕੋਈ ਮੇਰੀ ਸੈਣੇ ਆਖੇ ਮਾਂ ਦੀ ਕਬਰ ਨੂੰ ਗੱਲ ਨਾਲ ਔਰ ਮੈਂ ਵੀ ਸੁਣਿਆ ਕਰਾਂ ਔਰ ਜਿਤਨੇ ਜਵਾਨ ਹੱਥ ਬੁਲੰਦ ਕਰੋ ਜਿਤਨੇ ਅਕਬਰ ਦੇ ਮਾਤਮੀ ਦੋਵੇਂ ਹੱਥ ਬੁਲੰਦ ਕਰੋ ਔਰ ਜਿਤਨੇ ਅਕਬਰ ਦੇ ਮਾਤਮੀ ਦੋਵੇਂ ਹੱਥ ਬੁਲੰਦ ਕਰੋ ਔਰ ਮੇਰੇ ਨਾਲ ਵਾਅਦਾ ਕਰੋ ਅਗਲੀ ਸਤਰ ਤੇ ਰੋਣ ਨਾ ਆਵੇ ਸਰ ਦਾ ਮਾਤਮ ਜ਼ਰੂਰ ਕਰੇ ਸੋ ਔਰ ਰੋਣ ਵਾਲੇ ਮਾਂ ਦੀ ਕਬਰ ਤੇ ਆਈਏ ਔਰ ਕਹਿ ਦੀ ਮੈਂ ਕਬਰ ਚੁਬਾਇਰਾ ਮੇਰੀ ਹਾਲਤ ਦੇ ਰੋਣ ਵਾਲੇ ਰੁਨੀ ਹੈ ਮੇਰੀ ਸੈਣ ਅਰੋ ਕਿਹਾ ਦੀ ਅੰਮਾ ਬਹਿਰਾ ਫਿਰਾ ਮਰਾਈਆਂ ਰੋਣ ਵਾਲੇ ਉੱਚਾ ਰੁਨੀ ਹੈ ਮੇਰੀ ਸੈਣ ਅਰੋ ਕਿਹਾ ਦੀ ਜ਼ੈਨਬ ਮੈਨੂੰ ਹੁਸੈਨ ਬੜਾ ਪਿਆਰਾ ਆਈ ਔਰ ਮੇਰੇ ਹੁਸੈਨ ਤੇ ਕੀ ਅੱਜ ਗੁਜ਼ਰੀਏ ਰੋਣ ਵਾਲੇ ਬੀਬੀ ਮਾਂ ਦੀ ਕਬਰ ਤੇ ਜਲ ਪਈਏ ਅਰੋ ਕਿਹਾ ਦੀ ਉਹ ਮੈਂ ਲਾਣਾ ਸ਼ਿਮਰ ਕਮੀ ਨੇ ਦਾਸੀ ਨੇ ਤੇ ਬਾ ਯੇ ਥੇ ਜਨਾਬ ਅਮੀਰ ਅਬਾਸ